ਨਾ ਜੁਝਾਰ ਰੱਖਿਆ
ਦੇ ਵਿੱਚ ਜਾਗ ਸੁੱਤਾ ਸਤਿਗੁਰੂ ਵਿਛਾ ਕੇ ਤੇਰਾ ਧੰਨਵਾਦ ਮਿੱਤਰਾ ਪਿਆਰੇ ਭਾਈ ਧਰਮ ਸਿੰਘ ਦੇ ਹੱਥ ਭੇਜਿਆ
ਇਹ ਪਤੇ ਦੀ ਚਿੱਠੀ ਆਪਣੀ ਲੜਕੀ ਜੇਵਨ ਨਿਸ਼ਾਰੇ ਕੋਲੋਂ ਸੁਣਿਆ ਸੁਣਿਆ ਔਰੰਗਜ਼ੇਬ ਦੀ ਅਹਿਮਦਨਗਰ ਦੇ ਵਿੱਚ ਮ੍ਰਿਤੂ ਹੋਈ। ਇਹਦੇ ਪੁੱਤਰਾਂ ਨੂੰ ਤਖ਼ਤ ਨੂੰ ਹਾਸਲ ਕਰਨ ਵਿੱਚ ਦੌੜ ਲੱਗੀ। ਤਾਰਾ ਜੀ ਹਿੰਦੁਸਤਾਨ ਦਾ ਬਾਦਸ਼ਾਹ ਬਣ ਗਿਆ। ਬਹਾਦਰ ਸ਼ਾਹ ਨੇ ਭਾਈ ਨੰਦ ਲਾਲ ਦੀ ਗੁਰਿਆ ਰਾਹੀਂ ਕਲਗੀਆਂ ਵਾਲੇ ਪਾਤਸ਼ਾਹ ਆਸਰਾ ਤੱਕਿਆ। ਜੈਲੂ ਦੇ ਮੈਦਾਨ ਵਿੱਚ ਲੜਾਈ ਹੋਈ ਜਿੱਥੇ ਤਾਰਾ ਅੱਜ ਮਾਰਿਆ ਗਿਆ ਤੇ ਹਿੰਦੁਸਤਾਨ ਦਾ ਬਾਦਸ਼ਾਹ ਬਹਾਦਰ ਸ਼ਾਹ ਬਣ ਗਿਆ। ਪਹਿਲੀ ਮਿਲਣੀ ਆਗਰੇ ਦੀ ਧਰਤੀ ਉੱਤੇ ਬਾਦਸ਼ਾਹ ਬਹਾਦਰ ਸ਼ਾਹ ਦੇ ਨਾਲ ਹੋਈ, ਜਿੱਥੇ ਸਤਿਗੁਰਾਂ ਨੂੰ ਕੁਝ ਕੀਮਤੀ ਵਸਤੂਆਂ ਉਹਨੇ ਭੇਟ ਕੀਤੀਆਂ। ਮੇਰੇ ਪਾਤਸ਼ਾਹ ਥੋੜੇ ਤੇ ਜਿਹੜੇ ਇਹਦੇ ਦਰਬਾਰ ਵਿੱਚ ਗਏ, ਇਹਦੇ ਕਾਜੀਆਂ ਮਲਾਣਿਆਂ ਨੇ ਰੌਲਾ ਪਾਇਆ। ਬਹਾਦਰ ਸ਼ਾਹ ਨੇ ਗੱਲ ਟਾਲ ਦਿੱਤੀ ਕਿਉਂਕਿ ਵਕਤ ਦਾ ਅਸੂਲ ਸੀ ਕੋਈ ਵੀ ਬੰਦਾ ਘੋੜੇ ਤੇ ਸਵਾਰ ਹੋ ਕੇ ਬਾਦਸ਼ਾਹ ਦੇ ਦਰਬਾਰ 'ਚ ਨਹੀਂ ਸੀ ਜਾ ਸਕਦਾ। ਪਰ ਬਹਾਦਰ ਸ਼ਾਹ ਨੇ ਆਖਿਆ, ਪੀਰੇ ਹਿੰਦ ਮੇਰੀ ਰੇਤ ਨਹੀਂ, ਇਹ ਤੇ ਸਾਰੇ ਹਿੰਦ ਦੇ ਪੀਰ ਨੇ, ਇਹ ਜਿੱਦਾਂ ਜੀ ਚਾਹੇ ਆ ਸਕਦੇ। ਗੱਲ ਕਰ ਗਈ, ਕਾਜੀ ਮਲਾਣੇ ਸ਼ਿਕਾਰ ਸਨ, ਉਹਨਾਂ ਨੇ ਈਰਖਾ ਵਿੱਚ ਸੜਿਆ ਹੋਇਆ ਨੇ, ਉੱਥੇ ਕਈ ਤਰ੍ਹਾਂ ਦੀਆਂ ਚਾਲਾਂ ਚੱਲੀਆਂ। ਮੇਰੇ ਕਲਗੀਆਂ ਵਾਲੇ ਪਾਤਸ਼ਾਹ ਆਪਣੀ ਹਰ ਗੱਲ ਦਾ ਮੂੰਹ ਖੋਲ ਜਵਾਬ ਦਿੱਤਾ, ਕਈ ਤਰ੍ਹਾਂ ਦੇ ਸਵਾਲ ਉਠਾਏ, ਉਹਨਾਂ ਸਾਰੇ ਸਵਾਲਾਂ ਦਾ ਹਰ ਕੀਤਾ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਬਹਾਦਰ ਸ਼ਾਹ ਦੇ ਨਾਲ ਕੋਈ ਸ਼ਰਤਾਂ ਲਿਖੀਆਂ ਜਿਹੜੀਆਂ ਸਿਰੇ ਨਾਲ ਚੜੀਆਂ, ਇਹਨੂੰ ਦੱਖਣ ਵੱਲ ਨੂੰ ਜਾਣਾ ਪਏਗਾ ਤੇ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਇਹਦਾ ਸਾਥ ਛੱਡ ਕੇ ਇੱਕ ਬਗਾਵਤ ਤੇ ਚਲਾ ਗਿਆ। ਇਹਦਾ ਸਾਥ ਛੱਡ ਦਿੱਤਾ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਆਪਣੇ ਪੰਨ ਦੇ ਉੱਤੇ ਤੁਰੇ ਜਾਏ। ਗਰੀਬ ਵਾਲੇ ਪਾਤਸ਼ਾਹ ਵੀ ਦੱਖਣ ਦੇ ਦਿਸ਼ਾ ਦੇ ਵਿੱਚ ਇੱਕ ਵਿਗੜੇ ਹੋਏ ਕਿਸਾਨ ਨੂੰ ਸੁਧਾਰਨ ਵਾਸਤੇ ਤੁਰੇ ਜਾ ਰਹੇ ਨੇ। ਗੋਦਾਵਰੀ ਦੇ ਕੰਢੇ ਉੱਤੇ ਜਿਹੜਾ ਰਹੇ ਉਹਨੇ ਗੇੜੇ ਵਿੱਚ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਨੇ ਜਾ ਕੇ ਆਸਰ ਲਾਇਆ। ਇਹਨੇ ਰਹਿੰਦੀਆਂ ਸਿੱਧੀਆਂ ਦੇ ਚੱਕਰ ਵਿੱਚ ਪੈ ਕੇ ਕੁਝ ਸ਼ਕਤੀਆਂ ਹਾਸਲ ਕਰਕੇ 270 ਸ਼ਕਤੀਆਂ ਹਜ਼ੂਰ ਸਾਹਿਬ ਦੀ ਧਰਤੀ ਤੇ ਲਿਖਿਆ। ਚਾਰ ਕਿਸਮੀਆਂ ਨੇ ਵਿਦਿਆ ਸਿੱਖੀ ਸੀ, ਜੰਤਰ ਮੰਤਰ ਤੰਤਰ ਦੇ ਤਾਟ ਕੇ ਹੰਕਾਰੀ ਹੋ ਗਏ, ਲੋਕਾਂ ਦੀ ਸੇਵਾ ਕਰਨੀ ਮਿਲਿਆ, ਲੋਕਾਂ ਨੂੰ ਪਰੇਸ਼ਾਨ ਕਰਦਾ ਹੈ, ਰਾਵੇ ਦਿੰਦਾ, ਧਮਕੀਆਂ ਦਿੰਦਾ, ਸਿੱਖ ਸੁਭਾਅ ਪਾਈਏ ਬੁਰਾ ਹਾਲ ਹੈ। ਜਦੋਂ ਸਿੱਖ ਸੁਭਾਅ ਪੈ ਗਈ, ਮਨ ਤੇ ਪੜਦਾ ਪੈ ਗਿਆ, ਇਹ ਲੋਕਾਂ ਨੂੰ ਪਰੇਸ਼ਾਨ ਕਰਦਾ। ਮੇਰੇ ਕਲਗੀਆਂ ਵਾਲੇ ਪਾਤਸ਼ਾਹ ਦੇ ਪੰਗ ਤੇ ਜਾ ਕੇ ਮਿੱਠੀ ਜਰਾ ਨਿਧੀ ਪੰਗ ਸੀ, ਇਹਨੇ ਵੀਰਾਂ ਦੇ ਨਾਲ ਪੰਗ ਨੂੰ ਉਲਟਾਉਣ ਦਾ ਯਤਨ ਕੀਤਾ, ਪਰ ਵੀਰਾਂ ਦੀਆਂ ਸ਼ਕਤੀਆਂ ਕਲਗੀਆਂ ਵਾਲੇ ਪਾਤਸ਼ਾਹ ਦੇ ਸਾਹਮਣੇ ਫੇਲ ਹੋ ਗਏ। ਇਹ ਆਪ ਚਰਨਾਂ ਤੇ ਆ ਕੇ ਡਿੱਗਾ, ਇਹਨੇ ਮਾਫ਼ੀ ਮੰਗੀ, ਭੁੱਲਾਂ ਬਖਸ਼ਾਈਆਂ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨੇ ਆਖਿਆ, ਮਾਧੋ ਦਾਸ ਫਿਰ ਤੇਰੇ ਨਾਲ ਗੱਲ ਕਰਾਂਗੇ, ਪਹਿਲੋਂ ਜਿਹੜੀ ਚਲੋ ਡੇਢ ਕਿਲੋ ਸਵਾਹ ਸਿਰ ਤੇ ਪਾਈ ਫਿਰਦਾ ਇਹਨੂੰ ਕੱਢ। ਇਹਨੇ ਕਿਸੀ ਇਸ਼ਨਾਨ ਕੀਤਾ, ਕਹਿੰਦਾ ਕੀਤਾ, ਸਤਰਾਂ ਦੇ ਕੋਲ ਆ ਕੇ ਬੈਠਾ, ਇਹਨੇ ਗੁਰਮਤੀਆਂ ਵਿਚਾਰਾਂ ਸੁਣੀਆਂ, ਇਹਦਾ ਹਿਰਦਾ ਕੁਝ ਪਵਿੱਤਰ ਹੋਇਆ। ਸਤਰਾਂ ਨੇ ਆਖਿਆ, ਮਾਧੋ ਦਾਸ ਤੇਰੇ ਕੋਲ ਬਹੁਤਾ ਸਮਾਂ ਟਿਕਣ ਨੂੰ ਜੀ ਨਹੀਂ ਕਰਦਾ, ਕਿਉਂਕਿ ਤੇਰੀ ਲੱਕ ਵਿੱਚ ਭੰਡੀ ਹੋਈ, ਤੇਰੀ ਬਦਨਾਮੀ ਹੋਈ ਹੈ। ਕਹਿੰਦਾ ਮਹਾਰਾਜ ਕਿਰਪਾ ਕਰਦੇ ਹੋ, ਵੇਖੋ ਕਦੇ ਮੈਨੂੰ ਛੱਡ ਕੇ ਨਾ ਚਲੇ ਜਾਓ, ਤੁਹਾਡੇ ਬੋਲ ਬੜੇ ਮਿੱਠੇ ਨੇ, ਤੁਹਾਡੇ ਬੋਲਾਂ ਦੇ ਵਿੱਚੋਂ ਮੈਨੂੰ ਗਿਆਨ ਦੇ ਭੁਲਾਰੇ ਮਿਲ ਰਹੇ ਨੇ, ਮੈਨੂੰ ਅੱਗ ਆ ਰਹੀ ਹੈ। ਕਲਗੀਆਂ ਵਾਲੇ ਪਾਤਸ਼ਾਹ ਕੀ ਕਹਿ ਰਹੇ ਨੇ ਤੇ ਮਾਧੋ ਦਾਸ ਕੀ ਕਹਿ ਰਿਹਾ, ਜਿਵੇਂ ਸਵਾਲ ਦਾ ਉੱਤਰ ਪ੍ਰਸ ਹੋ ਰਹੇ ਨੇ, ਉਸ ਵਕਤ ਦੀ ਤਸਵੀਰ ਨੂੰ ਪੇਸ਼ ਰੱਖਣਾ ਕਿਉਂ ਕਿ ਦੱਸ। ਸਾਧੂ ਹੋਇਆ ਗੁਰਾਂ ਦੇ ਦੁਆਲੇ, ਤਰਲੇ ਕਰਦਾ ਹੈ, ਤਰਲੇ ਕਰਦਾ ਨਾਲੇ ਭਲੇ ਤੇ ਇੱਕ ਵਾਰ ਡੋਬਦੇ ਨੂੰ, ਡੋਬਦੇ ਨੂੰ ਪਾਰ ਲਗਾ ਲੈ, ਹੁੰਦਾ ਹੀਰਾ ਦੀ ਹੀਰਾ ਜਨਮ ਆਣਾ ਮੋਤੀ ਇੱਕ ਪਲ ਦਾ ਬਹਿ ਜਾਣਾ, ਬਹਿ ਜਾਣਾ ਮੇਰੇ ਕੋਲ, ਮੈਨੂੰ ਤੁਹਾਡੇ ਵਿਛੜੇ ਸ਼ੈਨ ਸ਼ਾਹ ਵਿਛੜੇ ਨੇ ਲੱਗਦੇ ਬੋਲ। ਤੇਰੇ ਸਾਨੂੰ ਮਿੱਠੜੇ ਨਹੀਂ, ਤੇਰੇ ਸਾਨੂੰ ਮਿੱਠੜੇ
ਚਾਹੀਏ ਨਾ ਚਾਹੀਏ ਨਾ।
ਸਤਿਗੁਰਾਂ ਸਿੱਖੀ ਦੇ ਵਿੱਚ ਪ੍ਰਖੰਡ ਨੂੰ ਕੋਈ ਥਾਂ ਇਹਦੇ ਵਿੱਚ ਇੰਨੇ ਅੰਕ ਨੇ ਜਿਹੜੇ ਗਿਣੇ ਨਹੀਂ ਜਾ ਸਕਦੇ। ਔਰ ਇਹ ਸਤਿਗੁਰਾਂ ਦੇ ਤਬਲੇ ਲੈ ਰਿਹਾ, ਮਾਫੀਆਂ ਰੱਖਿਆ ਮਹਾਰਾਜ, ਮੈਂ ਤੁਹਾਡੇ ਰਸਮ ਵਿਆਹ ਦੇ ਦਿਨਾਂ 1670 ਈਸਵੀ ਨੂੰ ਰਜੌਰੀ ਦੇ ਪੁਲਿਸ ਦੇ ਇਲਾਕੇ ਵਿੱਚ ਛੋਟਾ ਜਿਹਾ ਪਿੰਡ ਜੋਰੇ ਦਾ ਕੋਟ ਪਾਰ ਪਾਰ ਉਹਦੇ ਵਿੱਚ ਰਾਮਦੇਵ ਦੇ ਗੱਲਬਾਤ ਸਖਣੀ ਦੀ ਕੁੱਕੜੇ ਦਾ ਜਨਮ ਹੋਇਆ। ਇਹ ਜਵਾਨ ਹੋਇਆ, ਇਹਨੇ ਘੋੜ ਸਵਾਰੀ ਸਿੱਖੀ, ਸ਼ਟਰ ਵਜਾ ਸਿੱਖੀ, ਪਰ ਉਲਟੇ ਰਾਹ ਪੈ ਗਿਆ ਸ਼ਿਕਾਰ ਖੇਡਣ, ਹੋਏ ਭਾਰੇ ਜੀਵਾਂ ਦਾ ਸ਼ਿਕਾਰ ਕਰਨ, ਨਿਸ਼ਾਨੇ ਬਣ ਬਣ ਕੇ ਉਹਨਾਂ ਦੇ ਸੀਨਿਆਂ ਨੂੰ ਮਿਲਦਾ। ਇੱਕ ਦਿਨ ਇਹਨੇ ਤੀਰ ਕਮਾਨ ਦੇ ਉੱਤੇ ਤੀਰ ਚਾੜ ਕੇ ਛੱਡਿਆ, ਜਿਹੜਾ ਫਿਰਨੀ ਦੇ ਸੀਨੇ ਵਿੱਚ ਲੱਗਾ ਉਹ ਤੜਫੇ ਧਰਤੀ ਉੱਤੇ ਡਿੱਗ ਪਈ। ਇਹਨੇ ਘੋੜਾ ਦਸਾ ਕੇ ਜਾਣੇ ਉਹਦੇ ਪੇਟ ਨੂੰ ਚੀਰਿਆ ਅਤੇ ਵਿੱਚੋਂ ਦੋ ਛੋਟੇ ਛੋਟੇ ਬੱਚੇ ਨਿਕਲੇ ਜਿਹੜੇ ਤੜਫ ਤੜਫ ਕੇ ਮੇਰੇ ਰਾਜਾਂ ਦੇ ਸਾਹਮਣੇ ਮਰ ਗਏ। ਇਹ ਵੇਖ ਕੇ ਲਾਸ ਹੋ ਮੋਏ ਬੱਚਿਆਂ ਵੱਲ ਵੇਖ ਕੇ ਕੰਮ ਗਿਆ ਸ਼ਿਕਾਰੀ, ਅੱਜ ਇੱਕ ਨਹੀਂ ਮਰੇ ਤੀਰ ਨਾਲ ਤਿੰਨ ਵਾਰੋ ਵਾਰੀ, ਦੋ ਬੱਚੇ ਸੋਲ ਸੀ ਇੱਕ ਮਾਂ ਲਖਿਆਲੀ, ਬਣਤ ਬਣੀ ਇੱਕ ਰੂਟ ਹੋਏ ਦੁਨੀਆਂ ਸਾਰੀ, ਉਹਨੇ ਬਾਰੀ ਵਿੱਚ ਨਿਆਣ ਦੇ ਤਿੱਖੀ ਕਟਾਰੀ, ਉਹਨੇ ਵਾਸਥਾਨ ਨੂੰ ਅਰਸ਼ੀਆ ਕੀਤੀ ਸਾਰੀ, ਉਹਨੇ ਆਖਿਆ ਇਸ ਤੋਂ ਬਾਅਦ ਮੈਂ ਸ਼ਿਕਾਰ ਨਹੀਂ ਖੇਡਾਂਗਾ। ਉਹ ਰਾਸੀ ਦੀ ਹੱਥ ਵਿੱਚ ਕੋਈ ਸਮਾਂ ਘਰੇ ਲਿਆ, ਫਿਰ ਘਰੋਂ ਨਿਕਲ ਗਿਆ। ਇਹ ਯੂਪੀ ਦੇ ਜੰਗਲਾਂ ਵਿੱਚ ਫਿਰਦਾ ਰਿਹਾ, ਇਹ ਪਾਕਿਸਤਾਨ ਵਿੱਚ ਕਸੂਰ ਦੇ ਲਾਗੇ ਰਾਮ ਖਮਨ ਦਾ ਵਿਹੜਾ ਹੈ ਉੱਥੇ ਚਲਾ ਗਿਆ। ਇੱਕ ਬਰਾਗੀ ਸਾਧੂ ਜੋ ਰਾਮਦਾਸ ਨਾਂ ਦਾ ਬਰਾਗੀ ਉੱਥੇ ਰਹਿੰਦਾ ਸੀ, ਉਹਨੇ ਦਾ ਨਾਮ ਬਰਾਗੀ ਆ ਗਿਆ। ਅਰੇ ਦਿਲ ਦੀ ਸਰੀ ਨਾ ਹੋਈ, ਇਹ ਸਾਧਵਾਂ ਦੀ ਮੰਡਲੀਆਂ ਦੇ ਨਾਲ ਫਿਰ ਤੁਰ ਪਿਆ, ਧੱਕੇ ਤੁਰੇ ਖਾਂਦਾ ਖਾਂਦਾ ਇਹ ਸੱਚਮ ਸਿੰਘ ਹਜ਼ੂਰ ਸਾਹਿਬ ਦੀ ਧਰਤੀ ਉੱਤੇ ਆ ਗਿਆ। ਇੱਥੇ ਅਰੋਨੀਆ ਸਿੱਖ ਮਿਲਿਆ, ਇੱਥੇ ਅਗਰਨਾਥ ਜੋਗੀ ਦੇ ਨਾਲ ਇਹਦਾ ਮਿਲਾਪ ਹੋਇਆ, ਜਿਹਨੇ ਇੰਨੀਆਂ ਸਿੱਖਿਆ ਦੀ ਕਿਤਾਬ ਦਿੱਤੀ ਅਤੇ ਇੰਨੀਆਂ ਸਿੱਖਿਆ ਦੇ ਝਮੇਲਿਆਂ 'ਚ ਪਏ। ਤੁਹਾਨੂੰ ਤਾਂ ਸਿਰ ਦੇ ਉੱਤੇ ਸਵਾਹ ਵਾਲ ਲਈ, ਇਹ ਪਖੰਡਾਂ ਦੇ ਵਿੱਚ ਭਰਮਾਂ ਦੇ ਵਿੱਚ ਪੈ ਗਿਆ। ਜਦੋਂ ਕਲਗੀਆਂ ਵਾਲੇ ਪਾਤਸ਼ਾਹ ਨੂੰ ਹੱਥ ਜੋੜ ਕੇ ਤਰਲੇ ਲੈ ਲੈ ਕੇ ਸਿੱਖੀ ਦੀ ਦਾਤ ਮੰਗੀ ਦੇ ਜਿਹੜੇ ਪਾਤਸ਼ਾਹ ਜਿਹੜੇ ਦੇ ਦਿਆਲ ਹੋ ਬੰਦਾ ਸਿੰਘ ਦੇ ਮੇਲ ਦੀ ਜੁਰਾ ਨਿਗਾਹ ਕਰਕੇ, ਬੰਦਾ ਸਿੰਘ ਦੇ ਮੇਲ ਦੀ ਨਿਗਾਹ ਕਰਕੇ ਗੁਰਾ ਉਸਦਾ ਜਨਮ ਸਵਾ ਦਿੱਤਾ। ਬਣਿਆ ਬੈਠਾ ਪਖੰਡੀ ਸੀ ਬਹੁਤ ਵੱਡਾ, ਬਦਲ ਉਸਦਾ ਕਾਲ ਵਿਹਾਰ ਦਿੱਤਾ, ਦੇ ਕੇ ਖੰਡਿਓ ਕੋ ਦਸ਼ਮੇਸ਼ ਕੀ ਨੇ ਜਿਹੜਾ ਧਾਰੀ ਤੋਂ ਕਰ ਸਲਾਹ ਦਿੱਤਾ, ਤਰ ਉਤਾਰ ਲਈ ਅਸੀਂ ਗੁਰੂ ਦਸਵੇਂ ਕਰ ਕੇ ਉੱਠ ਕੇ ਪਰ ਪਕਾ ਲਿਆ। ਮੇਰੇ ਪਾਤਸ਼ਾਹ ਨੇ ਇਹਨੂੰ ਸਿੱਖੀ ਦੀ ਦਾਤ ਦੇ ਕੇ ਨਾਮ ਗੁਰਮਤ ਸਿੰਘ ਰੱਖਿਆ। ਆ ਹੁਣ ਕਲਗੀਆਂ ਵਾਲੇ ਪਾਤਸ਼ਾਹ ਨੂੰ ਤੇ ਸਿੱਖਾਂ ਦੇ ਕੋਲੋਂ ਇਹ ਪ੍ਰਾਤਨ ਇਤਿਹਾਸ ਸੁਣਦਾ ਹੈ, ਇਹਦਾ ਖੂਨ ਉਬਾਲੇ ਖਾਂਦਾ ਹੈ। ਇੱਕ ਦਿਨ ਕਲਗੀਆਂ ਵਾਲੇ ਪਾਤਸ਼ਾਹ ਤੋਂ ਸਾਰੀ ਦਾਤ ਕਰ ਸੁਣੀ, ਇਹਨੇ ਆਖਿਆ ਦਾਤਿਆ ਹੁਣ ਮੇਰੇ ਤੋਂ ਜੇਲਾ ਨਹੀਂ, ਮੈਨੂੰ ਆਗਿਆ ਦਿਓ ਮੈਂ ਧਰਮ ਦੇ ਲੋਕੀਆਂ ਨੂੰ ਜਾ ਕੇ ਸਜਾਵਾਂਗੇ। ਮੇਰੇ ਕਲਗੀਆਂ ਵਾਲੇ ਪਾਤਸ਼ਾਹ ਨੇ ਪੰਜ ਤੀਰ ਭੱਥੇ ਤੋਂ ਕੱਢ ਕੇ ਦਿੱਤੇ, 35 ਸਿੰਘ ਦਿੱਤੇ, 5 ਪਿਆਰੇ ਦਿੱਤੇ, ਤੇ ਪੰਜਾਬ ਦੀ ਧਰਤੀ ਤੇ ਤੁਰਨ ਗਏ ਨੂੰ ਕੋਈ ਹੁਕਮਾਂ ਨਹੀਂ ਲਿਖ ਕੇ ਦੇ ਹੱਥਾਂ ਵਿੱਚ ਦੇ ਦਿੱਤੇ, ਸਿੱਖਾਂ ਦੇ ਨਾਲ ਦਿੱਤੇ। ਇਹ ਤੁਰਨ ਲੱਗਾ ਆਖਣ ਲੱਗਾ ਮਹਾਰਾਜ ਮੇਰੇ ਉੱਤੇ ਕਿਰਪਾ ਕਰੋ, ਤੁਹਾਡੇ ਕੋਲੋਂ ਮੈਨੂੰ ਬੜਾ ਗਿਆਨ ਮਿਲਿਆ ਹੈ, ਕੁਝ ਅਕਲ ਵਾਲੀਆਂ ਗੱਲਾਂ ਦੱਸੋ ਜਿਹੜੀਆਂ ਮੇਰੀ ਜ਼ਿੰਦਗੀ 'ਚ ਮੇਰੇ ਕੰਮ ਆਉਣ। ਇਹ ਤੁਰ ਲੱਗਾ ਕਹਿ ਰਿਹਾ ਨਿਮਰਤਾ ਦੇ ਨਾਲ ਮੇਰੇ ਪਾਤਸ਼ਾਹ ਮੇਰਾ ਦੇ ਘਰ ਵਿੱਚ ਆ ਕੇ ਕਿਵੇਂ ਉਹ ਸਮਝ ਵਾਲੀਆਂ ਗੱਲਾਂ ਦੱਸ ਰਹੇ ਨੇ। ਬੱਲਾ ਲਾਲਾ ਦਾ ਵੀਡੀਓ ਵਿੱਚ ਸਾਡੀ ਰਿਕਾਰਡ ਹੋਈ ਕਵਿਤਾ ਹੈ, ਪੇਸ਼ ਕਰ ਰਹੇ ਨੇ ਮੇਰੇ ਸਾਥੀ ਦਵੰਤ ਸਿੰਘ ਸਰਾਜ, ਰਣਜੀਤ ਸਿੰਘ ਰਤਾ ਗੁੱਡਾ ਦਾਸ, ਰਾਮ ਸਿੰਘ ਅਰਸ਼ੀ ਤਰਨ ਤਾਰ ਸਾਹਿਬ ਸਰੋਂ ਬੇਨਤੀ ਰੱਖਣ ਵਿੱਚ ਕਿਉਂ ਕੀਤੀ ਹੈ। ਗੁਰੂ ਸਾਹਿਬ ਕਹਿੰਦੇ ਬੰਦੇ ਤਾਈ ਬੋਲ ਕੇ ਸੁਣ ਸਾਡੀ ਗੱਲ, ਸਿੱਖੀ
ਰੱਖਣੀ ਹਮੇਸ਼ ਤੋਂ ਭੁੱਲ ਕੇ ਵੀ ਕਿਤੇ ਹੈ।
ਮੇਲਾ ਤੂੰ ਡਿਗਰੇ ਤੋਂ ਬਣੇ ਦੇਹਲਾ ਮੇਲੇ 362 ਸਕਈਓ ਇੱਕ ਗੁਰੂ ਨਾ ਮੂਲ ਸਰੇ ਉਹ ਖਾਲਸੇ ਨੂੰ ਪੱਕੀ ਕੀਤੀ ਬੰਦੇ ਕੋ ਮਾ ਮਨੁੱਖ ਕੋਲ ਕਹੀਓ ਕਿ ਇਹਨੇ ਕੀ ਆਗਿਆ ਮੈਂ ਸਮਝ ਪਾਤਸ਼ਾਹ ਤੋਂ ਲੈ ਕੇ ਆ ਗਿਆ ਤੁਰ ਪਿਆ ਸਤਵਾਂ ਨੇ ਆਖਿਆ ਜਦੋਂ ਬਿਪਤਾ ਬਣੇ ਉਦੋਂ ਪੰਜਾਂ ਸਿੰਘਾਂ ਦੇ ਕੋਲੋਂ ਅਰਦਾਸ ਕਰ ਇਹ ਚੱਲ ਪਿਆ ਦਿੱਲੀ ਤੋਂ ਅੱਗੇ ਆਇਆ ਕੋਲੋਂ ਮਾਇਆ ਮੁੱਕ ਗਈ ਨਿਹੰਗ ਸਿੰਘ ਜਦੋਂ ਮਾਇਆ ਮੁੱਕ ਜਾਵੇ ਉਦੋਂ ਕਹਿੰਦੇ ਨੇ ਲੱਛੋ ਭੁੰਡ ਕੱਢ ਗਈ ਹੁਣ ਸੋਚਾਂ ਪੈ ਗਈਆਂ ਠੀਕ ਪੈ ਗਿਆ ਤੇ ਕਲਗੀਆਂ ਵਾਲੇ ਪਾਤਸ਼ਾਹ ਦੀ ਗੱਲ ਚੇਤੇ ਪੰਜਾਂ ਸਿੰਘਾਂ ਤੋਂ ਅਰਦਾਸਾਂ ਕਰਾਇਆ ਸਵਾਗਤ ਪ੍ਰਗਟ ਹੋਇਆ ਜਿਹਨੇ ਹਜ਼ਾਰਾਂ ਰੁਪਏ ਦਸਾਂ ਦੀ ਮਾਇਆ ਲਿਆ ਕੇ ਹਾਜ਼ਰ ਕਰ ਫਿਰ ਖੁਸ਼ੀਆਂ ਚੱਲ ਗਈਆਂ ਇੱਥੋਂ ਅੱਗੇ ਚੱਲ ਪਏ ਸਿਰਖੰਡੀ ਨਗਰ ਨੂੰ ਡਾਕੂਆਂ ਨੇ ਰੋਕਿਆ ਸੀ ਬੰਦਾ ਸਿੰਘ ਬਹਾਦਰ ਦੇ ਸਾਥੀਆਂ ਨੇ ਡਾਕੂਆਂ ਨੂੰ ਫੜ ਕੇ ਉਹਨਾਂ ਦਾ ਕੁੱਟ ਕਟਾਪਾ ਕੀਤਾ ਨਗਰ ਵਾਲਿਆਂ ਦਾ ਸਾਰਾ ਮਾਲ ਜਿਹੜਾ ਸੀ ਲੁੱਟਿਆ ਵਾਪਸ ਕਰਾਇਆ ਧਰਮ ਯੁੱਧ ਮੋਰਚੇ ਦਾ ਇਸ ਤਰ੍ਹਾਂ ਕਹਿੰਦੀ ਉਹਨੇ ਇੱਥੋਂ ਹਾਜ਼ਰ ਫਿਰ ਅੱਗੇ ਆਇਆ ਕੁੰਜਪੁਰਾ ਨਗਰ ਇੱਥੋਂ ਦਾ ਵਜ਼ੀਰ ਖਾਂ ਸੀ ਕੁੰਜਪੁਰੇ ਦਾ ਹੁਦੋ ਵਜ਼ੀਰ ਦਾ ਸੋਢਾ ਟਵਾਇਓ ਕਰਤਾ ਕੀਤਾ ਯਾਨੀ ਗਿਆਨ ਸਿੰਘ ਨੇ ਫਿਰ ਉਹ ਨਜ਼ਰ ਉਜਾੜ ਇੱਕ ਦਾਮਣਾ ਨਗਰ ਸੀ ਉਹਦਾ ਪੰਥ ਪ੍ਰਕਾਸ਼ ਵਿੱਚ ਜ਼ਿਕਰ ਆਉਂਦਾ ਹੈ ਜੰਗ ਭੰਗਾਣੀ ਜਿਹੜੇ ਪਠਾਨੋ ਦਸੋਂ ਪਿਤਾ ਸੰਗ ਦਗਾ ਕਮਾਣੋ ਗ੍ਰਾਮ ਦਾਮਲਾ ਉਹਦਾ ਲੁੱਟਾ ਤੇ ਹੱਥ ਫੜਾਇਓ ਉਹਨੇ ਠੂਠਾ ਉਹ ਨਗਰ ਕੀ ਜਾਣ ਇਸ ਤਰ੍ਹਾਂ ਬਹੁਤ ਸਾਰੇ ਨਗਰਾਂ ਨੂੰ ਤਬਾਹ ਕਰਦਿਆਂ ਹੋਇਆਂ ਬੰਦਾ ਸਿੰਘ ਬਹਾਦਰ ਆਪਣੇ ਸਾਥੀਆਂ ਸਮੇਤ ਤੁਰਿਆ ਆ ਰਿਹਾ ਇਹਨਾਂ ਦੀ ਨਜ਼ਰ ਪਈ ਹੈ ਸਮਾਣੇ ਦੀ ਸਮਾਣੇ ਦੇ ਜਲਾਲੋਦੀਨ ਦੇ ਨਾਮੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਵਾਲਾ ਜੋ ਚਾਂਦੀ ਚੌਕ ਵਿੱਚ ਸ਼ਹੀਦ ਕੀਤਾ ਸੀ ਇੱਥੋਂ ਦੇ ਸ਼ਾਸਨ ਵੇਗ ਦੇ ਬਾਦਸ਼ਾਹ ਦੇ ਇਹਨਾਂ ਨੇ ਕਲਗੀਆਂ ਵਾਲੇ ਪਾਤਸ਼ਾਹ ਦੇ ਲਾਲਾ ਨੂੰ ਸ਼ਹੀਦ ਕੀਤਾ ਸੀ 22 ਪਾਲਕੀਆਂ ਨਿਕਲਦੀਆਂ ਸਨ ਇੱਥੋਂ 22 ਘਰਾਣੇ ਪਾਲਕੀਆਂ ਨੂੰ ਬਹਿ ਕੇ ਸੈਰ ਕਰਦੇ ਸਨ ਏਡਾ ਅਮੀਰ ਤਕੜਾ ਸ਼ਹਿਰ ਸੀ ਸਮਾਣਾ ਆਹ ਸਿੰਘਾਂ ਨੇ ਸਮਾਣੇ ਨੂੰ ਘੇਰਾ ਪਾ ਕੇ ਚਾਰ ਫੇਰੋ ਕਿਵੇਂ ਖੂਨ ਦੀਆਂ ਨਦੀਆਂ ਚਲਾਈਆਂ ਕਿਵੇਂ ਉੱਥੇ ਦੁਸ਼ਮਣ ਨੂੰ ਸਜਾਵਾਂ ਦਿੱਤੀਆਂ ਇਹ ਸਾਰਾ ਵੇਰਵਾ ਕਵਿਤਾ ਰਾਹੀਂ ਕਹਿਣ ਦਾ ਯਤਨ ਕੀਤਾ ਜਾ ਰਿਹਾ ਸੁਣੋ ਬੇਨਤੀ ਰੱਖਣਾ ਕਿਉਂ ਕੀਤੀ ਜਾ ਰਹੀ
ਲਾ ਗਾਉਂਦੇ ਨੇ। ਇਸ ਤਰ੍ਹਾਂ ਬੁਲਾਇਆ ਜਿਹੜਾ ਉਹੋ ਜਿਹਾ ਵਕਤ ਹੋਵੇ ਉਹੋ ਜਿਹਾ ਪ੍ਰਸੰਗ ਸ਼ੁਰੂ ਕਰਨਾ। ਮਈ ਦੇ ਮਹੀਨੇ ਵਿੱਚ ਸਾਹਿਬ ਬਾਬਾ ਬੰਦਾ ਸਿੰਘ ਬਹਾਦਰ ਜੀ ਸਰਹੰਦੀ ਖੜਕਾ ਕੇ ਸਾਹਿਬ ਜ਼ਿਆਦਾ ਨਾਲ ਬਦਲਾ ਗਿਆ ਸੀ, ਇਸ ਕਰਕੇ ਮਈ ਦਾ ਮਹੀਨਾ ਚੱਲ ਰਿਹਾ। ਅਸੀਂ ਇਹ ਪ੍ਰਸੰਗ ਸ਼ੁਰੂ ਕੀਤਾ, ਕੋਈ ਫਰਮਾਇਸ਼ਾਂ ਨਹੀਂ ਨੇ। ਗਿਣਤੀ ਦੇ ਮਿੰਟਾਂ ਵਿੱਚ ਜਿੰਨਾ ਕੁ ਅਸੀਂ ਜਾਣ ਸਕੇ, ਵੱਧ ਤੋਂ ਵੱਧ ਕਰ ਸਕੇ, ਉਹਨਾਂ ਕਰਨ ਦਾ ਯਤਨ ਕਰਨ ਦਾ ਉਪਰਾਲਾ ਕਰਾਂਗੇ। ਆਓ, ਸਮਾਣੇ ਦੇ ਅੰਦਰ ਖੂਨ ਦੀਆਂ ਨਦੀਆਂ ਚਲਾ ਦਿੱਤੀਆਂ। 9000 ਦਾ ਕਤਲੇਆਮ ਇੱਕ ਦਿਨ ਦੇ ਵਿੱਚ ਸਿੰਘਾਂ ਨੇ ਘੇਰ ਸਮਾਣਾ ਖਾਲਸੇ ਦਾ ਕੀਤਾ ਹੱਲਾ। ਮੱਚ ਗਿਆ ਸ਼ਹਿਰ ਦੇ ਭਾਰੀ ਤਰਫਾ ਦਾ ਫੜ ਕੇ ਜਾ ਨੂੰ ਸੋਧਿਆ ਸੀ ਕੱਲਾ ਕੱਲਾ ਕਰ ਨਾ ਸਕਿਆ ਟਾਕਰਾ ਫਿਰ ਕੋਈ ਨਗੱਲਾ ਲਹੂ ਵਿੱਚ ਤੱਕ ਹੋਇਆ ਸੀ ਹੱਥ ਚੱਲਾ ਅਸੀਂ ਹੋ ਗਿਆ ਖਾਲਸੇ ਦਾ ਭਾਰੀ। ਆਓ ਖਾਲਸਾ ਇਦੋਂ ਵਿਹਲਾ ਹੋਇਆ ਇਹਨੇ ਕਿਹਨੂੰ ਤੈਨੂੰ ਕੁਝ ਪੰਡਿਤ ਆਏ ਨੇ ਜਿਨ੍ਹਾਂ ਦੇ ਤਿੰਨ ਤਿੰਨ ਤਿਲਕ ਛਾਤੀਆਂ ਤੇ ਤਿੰਨ ਤਿਲ ਮੱਥਿਆਂ ਤੇ ਤਿੰਨ ਤਿਲ ਬਾਹਾਂ ਤੇ ਸਫੈਦ ਰੰਗ ਦੀਆਂ ਧੋਤੀਆਂ ਗਲਾਂ ਤੇ ਲਾਲ ਰੰਗ ਤਾਰੇ ਨੇ ਇਹਨਾਂ ਨੇ ਆਖੇ ਆਖੇ ਜਥੇਦਾਰ ਜੀ ਸਾਡੇ ਇਲਾਕੇ ਵਿੱਚ ਵੀ ਚਰਨ ਪਾਓ ਕਿਉਂਕਿ ਇਹਨਾਂ ਦੇ ਇਲਾਕੇ ਵਿੱਚ ਵੀ ਬੜਾ ਜ਼ੁਲਮ ਹੋਇਆ ਬੜਾ ਪਾਪ ਹੋ ਗਿਆ। ਗਿਆਨੀ ਗਿਆਨ ਸਿੰਘ ਜੀ ਲਿਖਦੇ ਨੇ ਸੁਣ ਕੇ ਬਿਨੈ ਹਿੰਦੂਆਂ ਦੇ ਕੇਰੀ ਹੁਕਮ ਦਿਓ ਬੰਦੇ ਬਿਨ ਦੇਰੀ ਲਸ਼ਕਰ ਤਰਫ ਜ਼ਰੂਰ ਚੜਾਇਓ ਤੇ ਵਕਤ ਬੁਰਾ ਤੁਰਕਣ ਨੂੰ ਸਤਿਗੁਰੂ ਦਾ ਇਲਾਕਾ ਸੋਧਿਆ। ਇਹਨਾਂ ਹਿੰਦੂਆਂ ਨੇ ਤਰਲਾ ਲਿਆ ਸੀ ਜਿਹੜੇ ਅੱਜ ਹਿੰਦੁਸਤਾਨ ਦੇ ਮਾਲਕ ਬਣੇ ਬੈਠੇ ਨੇ ਜਿਹੜੇ ਸਿੱਖਾਂ ਨੂੰ ਵੇਖਣਾ ਨਹੀਂ ਚਾਹੁੰਦੇ। ਆਓ ਇਹਨਾਂ ਦੇ ਤਰਲੇ ਉੱਤੇ ਉਸ ਇਲਾਕੇ ਨੂੰ ਜਾ ਕੇ ਸਲਾਈ ਇੱਥੋਂ ਕਪੂਰੀ ਦੇ ਇਲਾਕੇ ਦੇ ਕੋਈ ਪੰਡਿਤ ਆਏ ਕਪੂਰੀ ਦੇ ਹਾਕਮ ਸੀ ਔਰ ਉਹਦਾ ਮੁੰਡਾ ਕਰਮ ਦੀਨੀ ਇਹ ਹਿੰਦੂਆਂ ਦੀਆਂ ਬੇਟੀਆਂ ਦੇ ਡੋਲੇ ਜ਼ਬਰਦਸਤੀ ਆਪਣੇ ਮਹਾਲਾਂ 'ਚ ਲੈ ਜਾਂਦੇ ਸਨ। ਇਹਨਾਂ ਨੂੰ ਥੱਲ ਪਾਈ ਜਾ ਕੇ ਸਹਿ ਬਾਬਾ ਬੰਦਾ ਸਿੰਘ ਬਹਾਦਰ ਇਹ ਹੈ ਸਿੱਖਾਂ ਦਾ ਉਪਕਾਰ ਜਿਹੜੇ ਅੱਜ ਸਿੱਖਾਂ ਨੂੰ ਵੇਖਣਾ ਨਹੀਂ ਚਾਹੁੰਦੇ। ਸਿੱਖਾਂ ਦੇ ਉੱਤੇ ਕਈ ਤਰ੍ਹਾਂ ਦੇ ਹਲੇ ਕਰ ਰਹੇ ਨੇ ਕਈ ਚਾਲਾਂ ਚੱਲ ਰਹੇ ਨੇ ਸਿੱਖੀ ਉਤਾਰ ਨੂੰ। ਆਓ ਇਦੋਂ ਵਿਹਲੇ ਹੋ ਕੇ ਸੜੌਰੇ ਨੂੰ ਸੋਧਿਆ ਸ਼ਾਹ ਗੁਰੂ ਦੇ ਲਾਗੇ ਖਾਲਸਾ ਬੈਠਾ ਸੀ ਇਹਨੇ ਚਿਰੂ ਮਜੀਦ ਖਾਨ ਦੇ ਭੇਜੇ ਹੋਏ ਜਸੂਸ ਆ ਗਏ ਸ਼ਾਟੋ ਕਰ ਗਿਆ ਇਹਨਾਂ ਦੀ ਸਲਾਈ ਕੀਤੀ ਨਾ ਸਾਰਾ ਕੁਝ ਸਜੋ ਸਜਾ ਦਿੱਤਾ। ਹੁਣ ਸਾਹਿਬ ਬਾਬਾ ਬੰਦਾ ਸਿੰਘ ਬਹਾਦਰ ਨੇ ਆਖਿਆ ਜਸੂਸਾਂ ਨੂੰ ਛੱਡ ਦਿਓ ਇਹ ਵਾਪਸ ਤੁਰਨ ਲੱਗੇ ਇਹ ਚਿੱਠੀ ਲਿਖ ਕੇ ਇਹਨਾਂ ਦੇ ਹੱਥ ਵਿੱਚ ਦੇ ਦਿੱਤੀ ਸੀ ਜਿਹੜੀ ਮਜੀਦ ਖਾਨ ਨੂੰ ਭੇਜੀ ਸਾਹਿਬ ਬਾਬਾ ਬੰਦਾ ਸਿੰਘ ਬਹਾਦਰ ਉਹਦੇ ਵਿੱਚ ਲਿਖਿਆ ਸੀ ਆਖਿਆ ਕਿ ਮਜੀਦ ਖਾਨ ਤੇਰੇ ਦਿਲ ਦੇ ਵਿੱਚ ਕੋਈ ਭੁਲੇਖਾ ਨਾ ਰਹਿ ਜਾਵੇ ਕੋਈ ਸ਼ੱਕ ਨਾ ਰਹਿ ਜਾਵੇ ਕਲਮੀਆਂ ਵਾਲੇ ਪਾਤਸ਼ਾਹ ਦਾ ਬੰਦਾ ਚੜ ਕੇ ਆ ਰਿਹਾ ਤੂੰ ਆਪਣੀ ਤਿਆਰੀ ਕਰ ਫਿਕਰ ਪੈ ਗਿਆ ਮਜੀਦ ਖਾਨ ਨੂੰ ਇਹਨੇ ਪਿੰਡਾਂ ਵਿੱਚ ਚਿੱਠੀਆਂ ਪਾ ਕੇ ਜਹਾਜ਼ ਦਾ ਨਾਰਾ ਲਾ ਕੇ ਕੁਝ ਗਾਜ਼ੀ ਕੁਝ ਮਲਾਣੇ ਕੁਝ ਮਲੇਰੀਏ ਇਕੱਠੇ ਕੀਤੇ ਔਰ ਚੱਪੜਗਿਰੀ ਦੇ ਮੁਤਾਬਕ ਸਿੰਘਾਂ ਦੀ ਉਡੀਕ ਕਰਨ ਇੱਧਰ ਬਣੇ ਹੋਏ ਪ੍ਰੋਗਰਾਮ ਦੇ ਮੁਤਾਬਕ ਖਾਲਸਾ ਵਿੱਚ ਚੱਪੜਗਿਰੀ ਦੇ ਮੈਦਾਨ ਵਿੱਚ ਆ ਗਏ ਇੱਕ ਪਾਸੇ ਬਲਵਈ ਸਰਦਾਰ ਨੇ ਇੱਕ ਪਾਸੇ ਵਜਾ ਦੇ ਦੁਆਬੀਏ ਦੇ ਵਿਚਕਾਰ ਸਾਹਿਬ ਬਾਬਾ ਬੰਦਾ ਸਿੰਘ ਬਹਾਦਰ ਤੋਂ ਸਭ ਤੋਂ ਪਹਿਲਾਂ ਬਲਵਈ ਸਰਦਾਰਾਂ ਨੂੰ ਫਤਿਹ ਸਿੰਘ ਨੂੰ ਹੱਲਾ ਕਰਨ ਦਾ ਹੁਕਮ ਹੋਇਆ ਯਾਨੀ ਸੁਣ ਸਿੰਘ ਸੀਤਲ ਲਿਖਦੇ ਨੇ ਫਤਿਹ ਸਿੰਘ ਸਰਦਾਰ ਨੇ ਹੱਲਾ ਕਰਵਾਇਆ ਤਕੜੇ ਹੋ ਜੋ ਗਾਜੀਓ ਇਹ ਵਾਕ ਸੁਣਾਇਆ ਮਾਰੋ ਖਾਨ ਮਜੀਦ ਨੂੰ ਜੇ ਸਰਦਾਰ ਨੂੰ ਭੁਲਾਇਆ ਮਾਸੂਮਾਂ ਨੂੰ ਮਾਰਿਆ ਉਹ ਜੁਰਮ ਕਮਾਇਆ ਨੀਹਾਂ ਅੰਦਰ ਕਿਰਨਿਆ ਦਿਲ ਤਰਸ ਆਇਆ ਕੀਤੇ ਦਾ ਫਲ ਉਸ ਨੂੰ ਚਾਹੀਏ ਭਗਤਾਇਆ ਆਓ ਦੁਸ਼ਮਣ ਨੂੰ ਵਸਤ ਪਾ ਦਿੱਤਾ ਦੂਜੇ ਪਾਸਿਓ ਮਜਾਇਲ ਦੇ ਦੁਆਬੀਆਂ ਵਾਲੇ ਇਹਨਾਂ ਗਾਜੀਆਂ ਦਾ ਪੂਰਾ ਹਾਰ ਕਰ ਦਿੱਤਾ ਜੀ ਆਓ ਹੁਣ ਬੜਾ ਮੰਦਾ ਹਾਲ ਸੀ ਮਜੀਦ ਖਾਨ ਨੇ ਤੋਪਾਂ ਲਾ ਗਈਆਂ ਖਾਲਸੇ ਦਾ ਬੜਾ ਨੁਕਸਾਨ ਹੋਇਆ ਪਰ ਸਾਹਿਬ ਬਾਬਾ ਬੰਦਾ ਸਿੰਘ ਬਹਾਦਰ ਨੇ ਕਲਗੀਆਂ ਵਾਲੇ ਪਾਤਸ਼ਾਹ ਦੇ ਬਖਸ਼ੇ ਹੋਏ ਪੰਜ ਤੀਰਾਂ ਦੇ ਵਿੱਚੋਂ ਪਹਿਲਾ ਤੀਰ ਚੱਪੜਗਿਰੀ ਦੇ ਮੈਦਾਨ ਵਿੱਚ ਵਹਿਦੂ ਕਹਿ ਕੇ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੂੰ ਯਾਦ ਕਰਕੇ ਜਲਾ ਦਿੱਤਾ। ਦੁਸ਼ਮਣ ਨੂੰ ਭਾਜੜਾਂ ਪੈ ਗਈਆਂ ਸਿੰਘਾਂ ਦਾ ਜ਼ੋਰ ਪੈ ਗਿਆ ਔਰ ਮਜੀਦ ਖਾਨ ਨੱਸਣ ਲੱਗਾ ਜਦੋਂ ਵੇਖਿਆ ਸਿੰਘਾਂ ਦਾ ਜ਼ੋਰ ਪਿੰਡਾ ਸੂਬਾ ਚੱਲਿਆ ਕਰੇ ਉਹ ਨੱਸ ਜਾਓ ਹਾਥੀ ਸੁਣ ਚੁੱਕੀ ਨੱਸਾ ਜਾਂਦਾ ਸੀ ਪੈਰ ਕਮਰ ਵਿੱਚ ਗਿਆ ਫਿਰ ਤਸ ਜਾਓ ਤੁਰੰਤ ਫੜ ਲਿਆ ਫੌਜ ਖਾਲਸੇ ਦੀ ਮੁਸ਼ਕਾ ਬੰਨ ਲਈਆਂ ਤੂੰ ਤਸ ਜਾਓ
ਸਦਾ ਰਿਹਾ ਨਾ ਕਿਸੇ ਦਾ ਸ਼ਾਨ ਬਣਿਆ, ਬੰਦਾ ਝੂਠੀ ਕਰੇ ਖੜਵਾ ਸਿਆ। ਹੁਣ ਫੜ ਕੇ ਲੈਂਦਾ ਸਿੱਖ ਸਰਦਾਰਾਂ ਦੇ ਕੋਲ, ਬੰਦਾ ਸਿੱਖ ਸਰਦਾਰਾਂ ਦੇ ਕੋਲ ਖੜ ਕੇ ਇਹਦਾ ਮੁੱਖ ਦੇ ਵਿੱਚੋਂ ਲਲਕਾਰ ਲਾਏ, ਸਿਰ ਕਰਦੇ ਸੀ ਕਤਲ ਕਰਾਇਆ ਸੂਬੇ ਦੀ ਬੱਚੇ ਦਾ ਇਹਦੇ ਪਰਿਵਾਰ ਦਾ, ਮਗਰ ਬੇੜਾ ਦੇ ਪਾ ਦਿਓ ਵੈਰ ਬਣ ਕੇ ਪੂਰਾ ਖੋਜ ਲੈਣਾ ਹੈ ਬਲਕਾਰ ਲਾਏ ਤਦ ਨਾਮ ਦੇ ਅਰਸ਼ੀਆ ਦੁਬਾਰਾ ਹੁੰਦਾ ਪਾਪ ਦੇ ਸਦਾ ਕਰਦਾ ਹੈ। ਆਓ ਪਾਪੀ ਨੂੰ ਕਿਵੇਂ ਉਹਦੇ ਪਾਪ ਦੀ ਸਜ਼ਾ ਦਿੱਤੀ, ਕਿਵੇਂ ਬੇਲਾ ਨਾਲ ਪਾ ਕੇ ਇੱਕ ਸਿੱਖਿਆ ਦੇ ਜੋਲੇ ਨੂੰ ਅੱਗ ਵਿੱਚ ਸਾੜਿਆ, ਇਹ ਸਾਰਾ ਵੇਰਵਾ ਇੱਕ ਵਾਰਸ਼ੰਦ ਰਾਹੀਂ ਪੇਸ਼ ਕੀਤਾ ਜਾ ਰਿਹਾ। ਸੁਣੋ ਬੇਟੀਆਂ ਅੱਖਾਂ ਵਿੱਚ ਕਿਉਂ ਕੀਤੇ ਸਿੰਘਾ ਭੱਲੇ ਖਾਵੋ ਵਗੀ ਔਰ ਬਹੁਤ ਸਾਰਾ ਮਾਨ ਸਨਮਾਨ ਵੀ ਕੀਤਾ ਹੈ। ਇਹ ਜਿਹੜਾ ਇਤਿਹਾਸ ਦਾ ਸਨਮਾਨ ਤੁਸੀਂ ਕਰ ਰਹੇ ਹੋ,
ਇਹ ਕਰਨੀਆਂ ਵਾਲੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ, ਸਾਡੀ ਵੀ ਡਿਊਟੀ ਉਹਨਾਂ ਲਾਈ ਹੈ ਤੇ ਤੁਹਾਡੀ ਵੀ ਲਾਈ ਹੈ, ਕਿਉਂਕਿ ਕਮਿਸ਼ਰੀ ਪਹਿਲਾਂ ਨਹੀਂ ਸੀ, ਕਮਿਸ਼ਰੀ ਨੂੰ ਹੋਣ ਦੇ ਚਾਹੀਦਾ ਕਲਗੀਆਂ ਵਾਲੇ ਪਾਤਸ਼ਾਹ ਵਾਜਾ ਕਵੀ ਸਰ ਪੌੜਾ ਸਾਹਿਬ ਦੀ ਧਰਤੀ ਤੇ ਕਲਗੀਆਂ ਵਾਲੇ ਪਾਤਸ਼ਾਹ ਕੋਲ। ਇਹ ਕਹਿੰਦਾ ਦਾਦੇ ਦੀ ਬੋਝ ਬਣੀ, ਉਹਨੇ ਆਖਿਆ ਕਵੀਓ ਦੋ ਜਾਣੇ ਇਕੱਠੇ ਹੋ ਕੇ ਕਵਿਤਾ ਬੋਲੋ। ਜਦੋਂ ਦੋ ਕਵੀਆਂ ਨੇ ਇਕੱਠੇ ਹੋ ਕੇ ਆਹੋ ਸਾਹਮਣੇ ਖੋ ਕੇ ਜਿਸ ਤਰ੍ਹਾਂ ਇੱਕ ਦੂਜੇ ਨੂੰ ਮਿਹਣੇ ਦਿੱਤੇ ਜਾਂਦੇ ਆ, ਬੜੇ ਜੋਸ਼ ਨਾਲ ਕਵਿਤਾ ਬੋਲੀ ਤੇ ਸੰਤਾਂ ਨੇ ਬੜੀ ਵਾਹ ਵਾਹ ਕੀਤੀ, ਆਖਿਆ ਹੁਣ ਤੇਰੇ ਜਾਣੇ ਇਕੱਠੇ ਹੋ ਕੇ ਬੋਲੋ। ਇਸ ਤਰ੍ਹਾਂ ਕਵੀਆਂ ਤੋਂ ਕਮਿਸ਼ਰੀ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਨੇ ਹੋਂਦ ਵਿੱਚ ਲਿਆਂਦੀ। ਆਹ ਭਾਵੇਂ ਕਮਿਸ਼ਨ ਅਸੀਂ ਇਸ ਧਰਤੀ ਦੇ ਬਹੁਤ ਘੱਟ ਆਏ ਨਹੀਂ, ਪਰ ਸੰਤਾਂ ਕਮਿਸ਼ਰੀ ਦਾ ਬੜਾ ਮਾਣ ਕਰਦੀਆਂ, ਸਤਿਕਾਰ ਕਰਦੀਆਂ, ਕਿਉਂਕਿ ਕਲਗੀਆਂ ਵਾਲੇ ਪਾਤਸ਼ਾਹ ਦੀ ਚਲਾਈ ਹੋ ਗਈ ਯਾਰ। ਮੇਰੇ ਪਾਤਸ਼ਾਹ ਸੋਨੇ ਦੀਆਂ ਮੋਹਰਾਂ ਦੇ ਕੇ ਉਹਨਾਂ ਕਮਿਸ਼ਨ ਦਾ ਸਨਮਾਨ ਕੀਤਾ, ਉਹਨਾਂ ਨੂੰ ਨਵਾਜਿਆ। ਇੱਕ ਦਿਨ ਇੱਕ ਕਵੀ ਦੀ ਕਵਿਤਾ ਦੇ ਨੇ ਖੁਸ਼ ਹੋਏ ਕਲਗੀਆਂ ਵਾਲੇ ਪਾਤਸ਼ਾਹ ਨੇ, ਇੱਕ ਹਾਥੀ ਆਰਾਮ ਦੇ ਦਿੱਤਾ। ਜਦੋਂ ਹਾਥੀ ਆਰਾਮ ਦਿੱਤਾ, ਉਹ ਕਵੀ ਨੇ ਮੂੰਹ ਬੜਾ ਭੈੜਾ ਜਿਹਾ ਕਰ ਲਿਆ, ਲਾ ਲਿਆ, ਕਿਹਾ ਤੈਨੂੰ ਖੁਸ਼ ਹੋਣਾ ਚਾਹੀਦਾ ਸੀ, ਤੈਨੂੰ ਹਾਥੀ ਆਰਾਮ ਮਿਲੇ। ਉਹਨੇ ਕਿਹਾ ਮੈਂ ਖੁਸ਼ ਕਾਹਦਾ ਹੋਵਾਂ, ਮੈਨੂੰ ਤੇ ਫਿਕਰ ਪੈ ਗਿਆ, ਜਿੰਨਾ ਰਾਸ਼ਨ ਮੇਰੇ ਟੱਬਰ ਨੇ ਪੰਦਰਾਂ ਦਿਨਾਂ 'ਚ ਖਾਣਾ, ਹਾਥੀ ਨੇ ਦੇਖਣਾ ਨਹੀਂ ਸ਼ਕਦਾ। ਕਲਗੀਆਂ ਵਾਲੇ ਪਾਤਸ਼ਾਹ ਦੇ ਕੰਨਾਂ 'ਚ ਗੱਲ ਪੈ ਗਈ, ਉਹਨੇ ਆਖਿਆ ਕਵੀ ਆ ਤੇਰੀ ਗਰੀਬੀ ਕਰ ਦਿਓ। ਅੱਜ 30,000 ਦੇ ਕਰੀਬ ਇੱਕ ਸੋਨੇ ਦੀ ਮੋਹਰ ਦੀ ਕੀਮਤ ਹੈ, ਇੱਕ ਢਾਲ ਸੋਨੇ ਦੀਆਂ ਮੋਹਰਾਂ ਦੀ ਭਰ ਕੇ 65,000 ਦੋ ਉਹਨਾਂ ਦਿਨਾਂ 'ਚ ਕਲਗੀਆਂ ਵਾਲੇ ਪਾਤਸ਼ਾਹ ਦੀ ਝੋਲੀ 'ਚ ਪਾ ਦਿੱਤੀ। ਆਖਿਆ ਆਹ ਕਵੀ ਆ ਤੇਰੀ ਗਰੀਬੀ ਕਰ ਦਈਏ। ਕਵੀਆਂ ਨੇ ਆਖਿਆ ਮਹਾਰਾਜ ਤੁਸੀਂ ਏਡਾ ਮਾਣ ਕਰਦੇ ਹੋ, ਸਾਡੇ ਤੋਂ ਬਾਅਦ ਤੁਹਾਡੇ ਤੋਂ ਬਾਅਦ ਸਾਡੀ ਬਾਤ ਕੌਣ ਫੜੇਗਾ। ਆਖਿਆ ਕਵੀਓ ਤੁਸੀਂ ਹਰ ਦਾਸ ਕਰਨਾ ਹੈ, ਤੁਹਾਡਾ ਪ੍ਰਬੰਧ ਰੋਟੀ ਪਾਣੀ ਦਾ ਆਪਣੇ ਆਪ ਹੀ ਸੰਤਾਂ ਕਰਿਆ ਕਰਨਗੇ, ਤੁਹਾਡਾ ਮਾਣ ਸਤਿਕਾਰ ਕਰਿਆ ਕਰਨਗੇ। ਸੋ ਇਹ ਕਲਗੀਆਂ ਵਾਲੇ ਪਾਤਸ਼ਾਹ ਨੇ ਢਾਡੀ ਪਰੰਪਰਾ ਜਿਹੜੀ ਹੈ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਸ਼ੁਰੂ ਕੀਤੀ, ਜਿਹੜੀ ਕੀਰਤਨ ਦੀ ਰਾਤ ਦੇ ਸਿੱਖਾਂ ਨੂੰ ਜਦੋਂ ਸੱਤਾ ਬਲਵੰਡਾ ਰੁੱਸ ਗਏ, ਇਹ ਗੁਰੂ ਅਰਜਨ ਦੇਵ ਮਹਾਰਾਜ ਨੇ ਸਿੱਖਾਂ ਨੂੰ ਕੀਰਤਨ ਦੀ ਦਾਤ ਦਿੱਤੀ, ਇਹ ਕਮਿਸ਼ਰੀ ਦੀ ਰਾਤ ਜਿਹੜੀ ਹੈ ਇਹ ਕਲਗੀਆਂ ਵਾਲੇ ਪਾਤਸ਼ਾਹ ਦੀ ਕੌਮ ਨੂੰ ਦੇਣ। ਆਓ ਮੈਂ ਬਹੁਤਾ ਵਿਚਾਰ ਵਿਚਰਾ ਜਾਵਾਂ, ਵਕਤ ਜਿਹੜਾ ਨੇੜੇ ਲੱਗ ਰਿਹਾ। ਕਵਿਤਾ ਜਿਹੜੀ ਫਰਮਾਇਸ਼ ਦੇ ਉੱਤੇ ਫਰਮਾਇਸ਼ਾਂ ਬਣੀਆਂ ਨੇ, ਪਰ ਬਹੁਤ ਸਾਰੀਆਂ ਫਰਮਾਇਸ਼ ਵਾਲੀਆਂ ਜਿਹੜੀਆਂ ਕਵਿਤਾ ਨੇ ਉਹ ਸੀਡੀਆਂ ਦੇ ਵਿੱਚੋਂ ਆਪ ਵੀ ਸੁਣ ਸਕਦੇ ਹੋ। ਉਹ ਅਸਾਂ ਸੰਤਾਂ ਦੀ ਫਰਮਾਇਸ਼ ਉੱਤੇ ਰਿਕਾਰਡ ਕੀਤੀਆਂ ਨੇ, ਆਪ ਵੀ ਸਾਡੇ ਕੋਲੋਂ ਕੁਝ ਨਵੇਂ ਨੰਬਰ ਲੈ ਸਕਦੇ ਹੋ। ਮੈਂ ਇਸ ਪਾਸੇ ਨਾ ਜਾਵਾਂ, ਬਹੁਤਾ ਵਕਤ ਨਹੀਂ। ਸਤਿ ਨਾਰਾਇਣ ਸਿੰਘ ਜੀ ਖਾਲਸਾ ਨੇ ਕੌਮ ਦੀ ਬਾਗ ਦੋ ਸਵਾਲੀ, ਕਿਉਂਕਿ ਸਾਨੂੰ ਸਾਡੇ ਹੱਕ ਨਹੀਂ ਸੀ ਮਿਲਦੇ, ਹੱਕ ਅਸਾਂ ਦੇ ਮਿਲਣਾ ਅਸਾਂ ਤਾਂ ਹੀ ਲੈਣ ਵਾਸਤੇ ਸਦਾ ਦੇ ਲੋਚਦਾ ਸੀ। ਵੇਖ ਵੇਖ ਕੇ ਕੌਮ ਦਾ ਹਾਲ ਹੁੰਦਾ, ਇਹਦਾ ਭਿੰਡਰਾਂ ਵਾਲਾ ਵਿੱਚ ਸੋਚਦਾ ਸੀ। ਕੀਤੀ ਮਰਦ ਨੇ ਹਿੰਮਤ, ਫਿਰ ਹਿੰਮਤ ਕਰਕੇ ਮਾੜੇ ਬੰਦਿਆਂ ਦੀ ਫੱਟੀ ਪੋਚਦਾ ਸੀ। ਜਿਸ ਵੀ ਕੀਤਾ ਗਰੀਬ ਦੇ ਨਾਲ ਧੱਕਾ ਸੀ ਉਸਨੂੰ ਕਾਲ ਬੋਝਦਾ ਸੀ। ਜਾਬਰਾਂ ਨੂੰ ਸੋਧਾ ਰੋਣਾ ਚੁੱਕਿਆ ਸੀ ਮੀੜਾ ਜੀ ਨੇ, ਗੱਡਿਆ ਮੈਦਾਨ ਜਰਨੈਲ ਸਿੰਘ ਖਾਲਸਾ। ਵੱਡੇ ਵੱਡੇ ਹਾਕਮਾਂ ਨੇ ਆਖਿਆ ਜਵਾਨ ਵਿੱਚੋਂ ਬੜਾ ਬਲਵਾਨ ਜਰਨੈਲ ਸਿੰਘ ਖਾਲਸਾ, ਧਰਮ ਦਾ ਕੋਈ ਦੋਖੀ ਵਿੱਚ ਦੁਨੀਆਂ ਨਹੀਂ ਰਹਿਣ ਦੇਣਾ। ਦੇਂਦਾ ਸੀ ਗਿਆਨ ਜਰਨੈਲ ਸਿੰਘ ਖਾਲਸਾ, ਅਸ਼ੀਆ ਸੀ ਖਾਲਸੇ ਦੇ ਦਿਲਾਂ ਵਿੱਚ ਮਾਣ ਜੀ ਦਾ, ਖਾਲਸੇ ਦੀ ਸ਼ਾਨ ਜਰਨੈਲ ਸਿੰਘ ਖਾਲਸਾ। ਔਰ ਕੌਮ ਦੀ ਬਾਗ ਹੋਰ ਸਵਾਲੀ, ਪਰ ਹਿੰਦੁਸਤਾਨ ਦੀ ਪ੍ਰਾਈਮ ਮਿਨਿਸਟਰ ਉਸ ਦਿਨ ਤੋਂ ਇਹ ਦੁਸ਼ਮਣ ਬਣ ਗਈ ਦਮਦਮੀ ਟਕਸਾਲ ਦੀ। ਜਦੋਂ 1975 ਵਿੱਚ ਰਾਮਲੀਲਾ ਗਰਾਉਂਡ ਦੇ ਵਿੱਚ 22,00,000 ਦਾ ਇਕੱਠ ਸੀ ਤੇ ਸੰਤ ਕਰਤਾਰ ਸਿੰਘ ਜੀ ਖਾਲਸਾ ਨੇ ਖਰੀਆਂ ਖਰੀਆਂ ਗੱਲਾਂ ਸੁਣਾਈਆਂ, ਇੰਦਰਾ ਟਕਸਾਲ ਦੀ ਦੁਸ਼ਮਣ ਬਣ ਗਈ। ਸਿੱਖ ਕੌਮ ਦੀ ਚੜ੍ਹਦੀ ਕਲਾ ਦੇਖ ਕੇ ਉਹ ਡਰਾਮਾ ਡੋਲ ਹੋਈ ਸੀ, ਉਹ ਸੋਚ ਰਹੀ ਸੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕੋਈ ਬਹਾਨਾ ਬਣੇ। ਉਹਨੇ ਕਈ ਤਰ੍ਹਾਂ ਦੀਆਂ ਚਾਲਾਂ ਚੱਲੀਆਂ, ਬੜਾ ਲੰਬਾ ਸਮਾਂ ਪਹਿਲਾਂ ਤਿਆਰੀ ਕੀਤੀ ਵਕਤ ਨਹੀਂ, ਕਈ ਉਹਨੇ ਕਮਾਂਡੋ ਸੈਂਟਰ ਤਿਆਰ ਕੀਤੇ, ਟੈਂਕਾਂ ਦਿੱਤੀਆਂ, ਫਿਰ ਹਰਿਮੰਦਰ ਸਾਹਿਬ ਦੇ ਉੱਤੇ ਅਟੈਕ। ਪਰ ਜਦੋਂ ਗੁਰੂ ਦੇ ਦੁਆਰੇ ਦੇ ਉੱਤੇ ਅਟੈਕ ਹੋ ਗਿਆ, ਹਰਿਮੰਦਰ ਸਾਹਿਬ ਦੇ ਉੱਤੇ ਅਟੈਕ ਹੋ ਗਿਆ, ਸਿੱਖਾਂ ਦੇ ਦਿਲ ਜਿਹੜੇ ਸਨ ਮਲੁੰਦਰੇ ਗਏ। ਆਓ ਸਿੱਖਾਂ ਦੇ ਦਿਲ ਦੇ ਉੱਤੇ 60 ਵਜੀ ਮਰਦਾਂ ਨੇ ਹਮਦ ਕੀਤੀ ਬਦਲਾ ਲੈਣ ਵਾਸਤੇ। ਸਰਦਾਰ ਸਤਵੰਤ ਸਿੰਘ ਤੇ ਬੇਅੰਤ ਸਿੰਘ ਆਪਣੀ ਰਹਿਸ਼ ਵਾਲੇ ਅਸਥਾਨ ਤੋਂ ਇਹ ਚੱਲ ਕੇ ਦਫ਼ਤਰ ਵਾਲੇ ਪਾਸੇ ਨੂੰ ਆਈ ਹੈ। ਇਹ ਫੁੱਲਾਂ ਦੀ ਸਜਾਈ ਹੋਈ ਸੋਹਣੀ ਵਾੜ ਵਾਲੀ ਕੰਧ ਪਾਰ ਕਰਕੇ ਜਦੋਂ ਅਗਲੇ ਪਾਸੇ ਨਿਕਲੀ, ਅਗਲੇ ਪਾਸੇ ਦੋ ਖੋਤੇ ਨੇ ਪੰਜਾਬੀ ਮਰਦ,
ਸਰਦਾਰ ਸਤਵੰਤ ਸਿੰਘ ਤੇ ਸਰਦਾਰ ਬੇਅੰਤ ਸਿੰਘ ਆਪ ਧਰਮ ਦੀ ਖਾਤਰ ਯੁੱਧ ਵਾਸਤੇ ਦੇ ਵਿੱਚ ਦੁੱਖ ਹੈ, ਸਾਡਾ ਹਰਿਮੰਦਰ ਸਾਹਿਬ ਦਾ ਹੈ। ਸਰਦਾਰ ਬੇਅੰਤ ਸਿੰਘ ਨੇ ਜਦੋਂ ਲੋਡ ਕੀਤਾ ਹੋਇਆ ਪਿਸਟਲ ਇਹਦੇ ਮੱਥੇ ਦਾ ਨਿਸ਼ਾਨਾ ਲੈ ਕੇ ਰਿਵਾਲਵਰ ਸਿੱਧਾ ਕੀਤਾ, ਇਹ ਬਾਹਾਂ ਖੜੀਆਂ ਕਰਕੇ ਕਿਵੇਂ ਤਰਲੇ ਲੈ ਰਹੀ ਹੈ, ਇਹ ਡੂਹਿਆ ਖੂਨ ਸ਼ਹੀਦਾਂ ਵਿੱਚ ਸਾਡੀ ਰਿਕਾਰਡ ਹੋਈ ਕਵਿਤਾ ਸੀ। 2004 ਦੇ ਵਿੱਚ ਕੈਨੇਡਾ ਦੀ ਧਰਤ ਤੇ ਸਿੱਖ ਸੰਗਤ ਦੀ ਮੰਗ ਉੱਤੇ ਅਸੀਂ ਰਿਲੀਜ਼ ਕੀਤੀ ਸੀ, ਗੁਰਦੁਆਰਾ ਦਸ਼ਮੇਸ਼ ਦਰਬਾਰ ਦੇ ਵਿੱਚ ਰਿਲੀਜ਼ ਹੋਈ ਸੀ 2004, ਉਹਦੇ ਵਿੱਚ ਰਿਕਾਰਡ ਹੋਈ ਕਵਿਤਾ ਪੇਸ਼ ਕਰ ਰਹੇ ਨੇ ਮੇਰੇ ਸਾਥੀ ਕੁਲਵੰਤ ਸਿੰਘ ਸਰਾਜ, ਰਣਜੀਤ ਸਿੰਘ ਅੱਤਾ ਗੁਦਾ ਤੇ ਦਾਸ ਸਤਨਾਮ ਸਿੰਘ ਅਸ਼ੀ ਤਰਨ ਤਾਰਨ ਸਾਹਿਬ। ਸੁਣੋ ਬੇਨਤੀ ਰੱਖਣਾ ਵਿੱਚ ਕੀ ਹੁੰਦੀ ਹੈ। ਇੰਦੁਰਾਸੀ ਮਿੰਤਾ ਕਰਦੀ, ਬਾਵਾਸੀ ਖੜੀਆਂ ਕਰਦੀ, ਚਰਨਾ ਤੇ ਸਿਰਸੀ ਤਰਦੀ, ਕਹਿਰਨਾ ਗਰਾਰੀ ਵੇ, ਭੁੱਲ ਗਈ ਮੈਂ ਜੈਕਟ ਪਾਉਣੀ, ਗੋਲੀਆਂ ਮਾਰੀ ਵੇ, ਧਰਦੀਆਂ ਮੈਂ ਮਿੰਤਾ ਕਰਦੀ। ਬੇਅੰਤ ਸਿੰਘ ਪਿਛਲਾ ਭਰ ਕੇ ਪੂਰੇ ਸੀ ਰੋਡ ਤੇ ਕਰਕੇ, ਸ਼ਾਂਤੀ ਵਿੱਚ ਗੋਲੀ ਜੜ ਕੇ ਕਰਦੀ, ਚਰਨਾ ਤੇ ਸਿਰਸੀ ਤਰਦੀ, ਤੇਰਾ ਗਲਾਰੀ ਵੇ,
ਆਓ ਸੀਸ ਬਖਸ਼ਿਸ਼ ਕਰਵਾ ਕੇ ਜੀ ਗੱਲ ਕੀ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।